अभी रोटी नहीं पीगी दोपहर की? बे हुण तो चाह पी गया टे। चाह किथे पी ली मैं? हाँ चाह दे नाल ही रोटी खाऊंगा। चल कोई नहीं ला देनी है मैं रोटी। तू अज जांदा नहीं पढ़ना? जांदा सीगा फिर मैं इतना थोड़ा है मैनू काम सीगा कोई। की काम सी तेनू बे? भाई किथे दसा नाले हुण तू शहर च बाला ना रहा कर। क्यों? आहो अब देख घरे भी कोई काम सेट कर। ये तो सारा दिन सुपने च फिरता रहता। सुपने च फिरता रहना तो फिर हम क्या काम कुम करू? कोई काम करो बे। काम करता नहीं एक जना कर लो। चल जी वो नहीं करता तू कर ले। देख भाभी गल सीधी है मेरे को ता मेनू कर दे अड्ड। हुण तू अड्ड कर दे बे। तू एडा हो गया अड्ड होण वाला ते होर उहनू ता काम करता नहीं। पहला मेनू कहिंदा तू पढ़ला पढ़ला पढ़ला। हुण मैं जे पढ़ लिया ता हुण उह काम नहीं करदे घर दा रोट कि आऊगा? बे अड्ड होण नू अपने कोले है की है पहला मैनू दस। आ चार तां भांडे ने हैं आ दो टुटे जे अपने कोले कमरे ने। चार भांडे फिर इन्हां नू अड्ड कर लो। चल भाई तेरी मर्जी आ हो जा अड्ड। ते होर फिर मैं आपदा शहर जाके कमाऊंगा वधिया। फिर आदी उत्थे कोठी कुठी पाऊंगा ते फिर मैं काम करूंगा आपदा। बे जेड़े दो खट जमीन दे ने क्यों अड्डो अड्डी करदे हो? रहन दो एक थां सांभ लो जे सामे जांदे आ। इहनू करे वी खेती करदा तां है नहींगा। सारा दिन तां घरे पिया रहिंदा हैगा। ਵੀ ਭਾਈ ਤੁਸੀਂ ਤਾਂ ਮੈਨੂੰ ਵੀ ਡੋਬਤਾ। ਹਾਂ ਅਸੀਂ ਜੀ ਮੈਂ ਆਈ ਇਸ ਘਰ ਚ ਮੈਂ ਤੈਨੂੰ ਵੀ ਐਂ ਰੱਖਿਆ ਗਾ ਵੀ ਨਾ ਮੇਰੇ ਜਵਾਕਾਂ ਵਰਗਾ ਗਾ। ਕਹਿ ਦੀ ਜੱਸੇ ਬਾਈ ਨੂੰ ਮੈਂ ਸ਼ਾਮ ਤੱਕ ਆਉਣਾ ਘਰੇ ਤੇ ਆਪਦਾ ਸੋਚ ਲਓ ਕਿਵੇਂ ਕਰਨਾ। ਲੈ ਦੱਸ ਉਹ ਸੁਪਨੇ ਚੋਂ ਨਹੀਂ ਨਿਕਲਦਾ ਇਹ ਲੋਕਾਂ ਦੇ ਉਂਗਲਾਂ ਮਗਰ ਲੱਗਦਾ। ਆ ਹੋ ਗਈ ਸਾਡੇ ਘਰ ਦੀ ਤਾਂ ਬਰਬਾਦੀ। ਪਤਾ ਨਹੀਂ ਇਹਨੂੰ ਕਿਹਨੇ ਸਿਖਾਇਆ ਤਾਂ। ਲੈ ਅੱਡ ਹੋ ਜਾ ਭਾਈ ਅੱਡ ਹੋ ਕੇ ਲਾ ਦੇ ਤੂੰ ਜਿਹੜੇ ਰੰਗ ਲਾਉਣੇ ਨੇ। ਚੱਲ ਮਾਨਾ ਇਹ ਤਾਂ ਘਰੋਂ ਆਏ ਨਿਕਲ ਜਿਵੇਂ ਲੜਕੇ ਨਿਕਲੇ ਹੁੰਦੇ। ਲਾਈ ਤਾਂ ਸੀਗੀ ਉਂਗਲ ਤੇਰੀ ਜੇ ਚੱਲ ਗਈ ਹੁੰਦੀ ਪਤਾ ਕਰਦੀ ਹੈ ਜਾ ਕੇ ਹੋਣੀ ਉਹਨਾਂ ਦੇ ਘਰੇ ਕੀ ਗੱਲ ਬਣਦੀ ਹੈ ਅਤੇ ਕੀ ਤਮਾਸ਼ਾ ਹੁੰਦਾ। ਤਾਂ ਉਹ ਬੈਠੀ ਹੋ ਹੈ ਉਹ ਤਾਂ ਗੜਬੜ ਹੈਗੀ ਹੈ। ਤੇਰੀ ਉਂਗਲ ਲਾਈ ਤਾਂ ਕੰਮ ਤਾਂ ਕਰੂੰਗੀ। ਇਹ ਕਿਹੜੀ ਗੱਲ ਹੈ ਵੀ ਕੰਮ ਨਹੀਂ ਕਰਦੀ ਉਸ ਦੀਆਂ ਪੜ੍ਹਾਉਂਦੀ ਜਾ ਕੇ ਕੀ ਕਹਿੰਦੀ ਹੈ ਕੁੜੇ ਪੰਮੀ ਘਰੇ ਹੀ ਹੈ। फर्क रखदी ए तो मेनू पता है भी तू फर्क नहीं रखदी। रखना भी कादी खातर है भाई फर्क है सोडे घर दा जी है ते पढ़ लिख गया कोई नौकरी ते लग गया सोनू कमाई करके दे हूँ साढ़े घरे तो सिटन नहीं लगे है नहीं ताई जदों कमाई करूँ देखी जाऊ आ लोगों का बेड़ा पैंदा गा किसी ने सिखा रखे नू आ उंगलियां ते चढ़दा है लोगों दियां ते। पढ़िया लिखिया आए कोई किवें सिखा दूगा है आई नहीं भाने कोई सिखाऊंदा ना ही कोई किसी का सिखा सिखाया सीखे जे बंदा आपदे घर नू रोचे। हाँ जे घरे वाले नाल दुरशुर होऊगी फिर जरूर बाहरों सीखूगा नहीं तो सीखण की लौड़ ही नहीं। तेनू की पता ताई दुनिया बथेरी फिरदी है जाए वड्डी है आरी दे ता एक पासे दंदे ने आ दुनिया दे ता दो दो पासे ने। तू तो आरी मंगू कुड़े हो वड्डी जानी है गाला लोकां नू क्या आए लोग की एड्डी माड़े तुरे फिरदे ने भी तेरे दियोर नू सिखाउण आउणगे उहनू आप नहीं आउंदा। ओ तेरे घर वाला तो सारा दिन सुपने ही लई जांदा रहिंदा वह तो सुपने तो बिना होर कोई काम नहीं। भाई हूँ अगला पढ़ लिख गया सियाणा हो गया हूँ अगले ने भी तो ब्याह कराना है दो पैसे कमाऊगा ताइयों ब्याह होगा। हूँ वो सुपन थोड़ी ब्याह होगा वह तो सुपन च कदे बकरे खरीद ले कदे झोटे खरीद ले कदे पछे खरीद ले ऐ सुपन थोड़ी कम चलता होंगे। कम करो हत्थां नाल
किरत करो दसां कमाइयां दी है फिर ही ओह होगा कोई ਉਹ ਗੱਲਾਂ ਕਰਦੀਆਂ ਲੋਕਾਂ ਨੂੰ ਵਾਧੂ ਦੀਆਂ ਗਾਲਾਂ ਦੇਈ ਜਾਂਦੀਆਂ ਇੱਥੇ ਬੈਠੀ ਮੰਜੇ ਤੇ ਰਕਾਨ ਬਣ ਕੇ ਨਹੀਂ ਕੀ ਕਰਾਂ ਤਾਈ ਜੇ ਉਹ ਡੁੱਬ ਜਾਣਾ ਸੁਪਨਿਆਂ 'ਚ ਫਿਰਦਾ ਰਹਿੰਦਾ ਹੈਗਾ ਆਹ ਤਾਂ ਹੀ ਲੋਕ ਬੇੜੀ ਬੈਠੀ ਵਾਲੇ ਉਂਗਲਾਂ ਲਾ ਕੇ ਸਾਨੂੰ ਲੜਾਉਂਦੇ ਨੇ ਹਾਂ ਆਹ ਛੋਟਾ ਅੱਜ ਕਹਿ ਗਿਆ ਮੇਰੇ ਭਾਂਡੇ ਅੱਡ ਕਰ ਦਿਓ ਕਹਿੰਦਾ ਜਿਹੜੇ ਮੈਨੂੰ ਦੋ ਖੁੱਡ ਆਉਂਦੇ ਨੇ ਦੇ ਦਿਓ ਉਹ ਤਾਂ ਅਗਲਾ ਕਹੂ ਗਈ ਭਾਈ ਜਦੋਂ ਸੁਪਨਿਆਂ 'ਚ ਤੁਰਿਆ ਫਿਰਦਾ ਹੈ ਉਧਰੋਂ ਤੂੰ ਨਹੀਂ ਨੱਕ 'ਤੇ ਮੱਖੀ ਬੈਠਣ ਦਿੰਦੀ ਉਹ ਤਾਂ ਅਗਲਾ ਆਪਦੇ ਦੋ ਖੁੱਡ ਵੀ ਲਊਗਾ ਆਪਦਾ ਅੱਡ ਵੀ ਹੋਊਗਾ ਉਹਨੇ ਵੀ ਤਾਂ ਆਪਦਾ ਘਰ ਬੰਨਣਾ ਹੈ ਹੁਣ ਤੇਰੇ ਸਹਾਰੇ ਕਿੰਨਾ ਕੁ ਚਿਰ ਬੈਠਾ ਰਹੂਗਾ ਉਹ ਹੈ ਕੌਮੜੀਆਂ ਗੱਲਾਂ ਕਰਦੀ ਹੈ ਨਹੀਂ ਤਾਈ ਮੈਂ ਤਾਂ ਫਿਰ ਕਹਿੰਦੀ ਹਾਂ ਵੀ ਭਾਈ ਕੋਈ ਕੰਮ ਧੰਦਾ ਕਰ ਲੈ ਤੈਨੂੰ ਵਿਆਹਾਂਗੇ ਵੀ ਸਾਰਾ ਕੁਛ ਕਰਾਂਗੇ ਇਕੱਠ 'ਚ ਸਾਰਾ ਕੰਮ ਧੰਦਾ ਕਰ ਲਾਂਗੇ ਘਰ ਪਾਰ ਪਾ ਲਾਂਗੇ ਹੈਂ ਕੋਈ ਦੋ ਖੁੱਡ ਹੋਰ ਨਾਲ ਰਲਾ ਲਾਂਗੇ ਕਿੰਨੇ ਸਾਲ ਹੋ ਗਏ ਕੁੜੇ ਹੁਣ ਤੱਕ ਤਾਂ ਸੋਥੋਂ ਦੋ ਕਮਰੇ ਪਏ ਨੇ ਉਹ ਡਿੱਗਣ ਵਾਲੇ ਹੋਏ ਪਏ ਨੇ ਹੈਂ ਮੂਹਰੇ ਬਰਾਂਡੇ ਨਹੀਂ ਪਾ ਸਕੇ ਤੁਸੀਂ ਤੇ ਹੁਣ ਕਿੱਥੋਂ ਪਾ ਲੈਂਗੀ ਤੂੰ ਤੂੰ ਤਾਂ ਕਿਤੇ ਕੋਠੀਆਂ ਨਾ ਪਾ ਲੈ ਗੱਲਾਂ ਤਾਂ ਬਥੇਰੀਆਂ ਮਾਰਦੀਆਂ ਜਵਾਨ ਵੀ ਤੇਰੀ ਬਹੁਤ ਚੱਲਦੀ ਹੈ ਅਗਲੇ ਨੇ ਹੋਣਾ ਹੀ ਹੈ ਭਾਈ ਅੱਜ ਕੱਲ੍ਹ ਕਲਜੋਗਾ ਕੌਣ ਕਿਸੇ ਦੀਆਂ ਚੱਲਦਾ ਕੋਈ ਨਹੀਂ ਚੱਲਦਾ ਚੱਲ ਚੰਗਾ ਐਵੇਂ ਲੋਕਾਂ ਨਾ ਬੈਠੀ ਗਾਲਾਂ ਦੇਈ ਆ ਆਪਦੇ ਘਰ ਨੂੰ ਆਪ ਸਮਾਰੀ ਦਾ ਹੁੰਦਾ ਲੋਕਾਂ ਨੂੰ ਗਾਲਾਂ ਦੇ ਕੇ ਨਹੀਂ ਦੋਸ਼ੀ ਬਣਾਈ ਦਾ ਹੁੰਦਾ ਚੱਲ ਮੈਂ ਤਾਂ ਅਗਾਹਾਂ ਜਾਂਦੀ ਸੀ ਮੈਂ ਕਿਹਾ ਚੱਲ ਕੰਮ ਜਾਂਦੀ ਸੀ ਮੈਂ ਕਿਹਾ ਚੱਲ ਜਾਂਦੀ ਜਾਂਦੀ ਪਤਾ ਹੀ ਲੈ ਆ ਹੈ ਮੈਨੂੰ ਕੀ ਪਤਾ ਬਹੁਤ ਤੂੰ ਐਡੀ ਤਫੀ ਬੈਠੀ ਹੈ ਮੇਰੇ ਮੂੰਹ 'ਤੇ ਗਾਲਾਂ ਦੇਈ ਜਾਂਦੀ ਹੈ ਲੋਕਾਂ ਨੂੰ ਨਹੀਂ ਚੱਲ ਕੋਈ ਨਹੀਂ ਤਾਈ ਤੈਨੂੰ ਨਹੀਂ ਮੈਂ ਗਾਲ ਦਿੱਤੀ ਮੈਂ ਤਾਂ ਲੋਕਾਂ ਨੂੰ ਗਾਲਾਂ ਦਿੰਦੀ ਹਾਂ ਜਿਹੜੇ ਬੇੜੀ ਬੈਠੇ ਵਾਲੇ ਸਾਡੇ ਘਰ ਨੂੰ ਪਾੜਦੇ ਆ ਇਹਨੂੰ ਉਂਗਲਾਂ ਲਾਉਂਦੇ ਆ ਲੋਕਾਂ ਨੇ ਦੱਸ ਪਾੜ ਕੇ ਕੀ ਟੰਡੀਆਂ ਲੈਣੀਆਂ ਨੇ ਦੇਖ ਤੂੰ ਗੜਕੇ ਨਹੀਂ ਤਾਈ ਚਾਹ ਪੀ ਜਾਂਦੀ ਇਸੇ ਦੀ ਪਵਾੜੇ ਪਾਏ ਹੋਏ ਨੇ ਸਾਰੇ ਆਹ ਤਾਈ ਹੈ ਨਾ ਜਿਹੜੀ ਇਹ ਤਾਂ ਨਿਰੀ ਅੱਗ ਦੀ ਨਾਲ ਹੈ ਤਾਈ ਤਾਂ ਹਾਂ ਸਾਡਾ ਘਰ ਇਹੀ ਪਾੜ ਰਹੀ ਹੈ ਮੈਨੂੰ ਪੱਕਾ ਹੀ ਪਤਾ ਗਾ ਕੋਈ ਗੱਲ ਨਹੀਂ ਮੈਨੂੰ ਮਿਲ ਜਾਣ ਦੇ ਕਿਸੇ ਗੱਲ ਦੀ ਸੂਹ ਆਹ ਤਾਈ ਨੂੰ ਤਾਂ ਨਾ ਪਾੜ ਪਾੜ ਸਿੱਟਿਆ ਤਾਂ ਮੈਨੂੰ ਐਵੇਂ ਹੀ ਜਾਣੀ ਜਰਕ ਗਾਲਾਂ ਵੱਡੀ ਦੇਖ ਕਿਸੇ ਨੇ ਕਿੱਢੀ ਲੈਣੀ ਫਿਰ ਲਾਈ ਤਾਂ ਲਾਈ ਉਂਗਲ ਸਹੀ ਪਰ ਉਂਗਲ ਲਾਈ ਕੰਮ ਤਾਂ ਆਈ ਗਈ ਗਾਲਾਂ ਤਾਂ ਚਾਰ ਸੁਣਾਈਏ ਤੂੰ ਮੈਂ ਪਰ ਪਵਾੜਾ ਤਾਂ ਜ਼ਰੂਰ ਪਈ ਜੂਗਾ ਨਾ ਹੁਣ ਬਾਹਲੀ ਮੱਛਰੀ ਹੋਈ ਹੈ ਥੋੜ੍ਹੀ ਅਕਲ ਕੰਮ ਲੱਗ ਗਈ ਫੁੱਟਣਾ ਜਾਣ ਇੱਧਰ ਰੱਖ ਦੋ ਆਂਡੇ ਇੱਧਰ ਟ੍ਰੇਨ 'ਚ ਨਾ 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 ਬਾਈ ਤੂੰ ਕੰਮ ਨਹੀਂ ਕਰਦਾ ਮੈਂ ਹਟਾ ਦੂੰਗਾ ਤੈਨੂੰ ਹਟਾਊਂਗਾ ਬਾਈ ਹੁਣ ਐਂ ਕਿੰਨਾ ਚਿਰ ਤੈਨੂੰ ਰੱਖੂਗਾ ਮੈਂ ਪਤਾ ਕਿੰਨਾ ਕੰਮ ਆ ਇੱਥੇ ਤੇ ਤੈਨੂੰ ਪੈਸੇ ਲੈ ਜਾਂਦਾ ਇਹ ਉਹ ਭੰਨਤਾ ਭੰਨਤਾ ਉਹ ਤੇਰਾ ਬੇੜਾ ਪੈ ਭੰਨਤਾ ਓਏ ਉਹ 10 ਰੁਪਈਆਂ ਦਾ ਇੱਕ ਆ ਓਏ ਬਈ ਸਾਰਾ ਦਿਨ ਸੁਪਨੇ ਦੇਖਦਾ ਰਹਿਣਾ ਗਾ ਕੀ ਹੋ ਗਿਆ ਕੀ ਹੋ ਗਿਆ ਆ ਸੁਪਨੇ ਚੋਂ ਨਿਕਲੇ ਬਾਹਰ ਥੱਲੇ ਆ ਜਾ ਧਰਤੀ ਤੇ ਕਿਉਂ ਬੋਲੀ ਜਾਂਦੀ ਹੈ ਕਿਉਂ ਬੋਲੀ ਜਾਂਦੀ ਹੈ ਸਿਰੇ ਲੱਗੀ ਪਈ ਸੀ ਗੱਲ ਬਈ ਤੈਨੂੰ ਕੀ ਪਤਾ ਤੈਨੂੰ ਆ ਸਰੀਕਾ ਨੇ ਘਰ ਤੇਰਾ ਜਦੋਂ ਜਮਾ ਪੱਟਦਾ ਨਾ ਤੈਨੂੰ ਫੇਰ ਪਤਾ ਲੱਗੂ ਕੀ ਹੋ ਗਿਆ ਹਾਂ ਕਿਹੜਾ ਸਰੀਕਾ ਤੈਨੂੰ ਕਿਹਾ ਵੀ ਕੋਈ ਚੱਜ ਦਾ ਕੰਮ ਕਰ ਲਾ ਆ ਦੇਖ ਲਾ ਛੋਟੇ ਨੂੰ ਨਾ ਲੋਕ ਉਂਗਲਾਂ ਲਾਉਂਦੇ ਨੇ ਕੀ ਕਹਿੰਦੇ ਹਾਂ ਆ ਛੋਟਾ ਕਹਿੰਦਾ ਮੇਰੇ ਭਾਂਡੇ ਅੱਡ ਕਰ ਦੋ ਜਿਹੜੇ ਮੈਨੂੰ ਦੋ ਖੁੱਡ ਆਉਂਦੇ ਨੇ ਉਹ ਵੀ ਦੇ ਦੋ ਫਿਰ ਸਰੀਕ ਕਦੋਂ ਕਿਸੇ ਤੇ ਸਰੀਕ ਰਾਜੀ ਹੁੰਦਾ ਗਾ ਉਹ ਜਾਣ ਦੇ ਤੂੰ ਬਹਿ ਜਾ ਬਹਿ ਜਾ ਆ ਜਾ ਹੁਣ ਮੇਰੀ ਗੱਲ ਆਪਾਂ ਤਾਂ ਹੁਣ ਮੁਰਗੇ ਰੱਖਾਂਗੇ ਜਾਣ ਦੇ ਅੱਡ ਹੋ ਜਾਣਦੇ ਰਹਿਣ ਦੇ ਨੰਗ ਮੁਰਗੇ ਰੱਖ ਕੇ ਆਂਡੇ ਮੁਰਗੇ ਮੁਰਗੀਆਂ ਦੇ ਆਂਡੇ 10 ਰੁਪਈਆਂ ਦਾ ਇੱਕ ਵਿਖਿਆ ਕਰੂ ਬੇ ਬਸ ਕਰ ਮੈਂ ਨਹੀਂ ਤੇਰੇ ਮਗਰ ਲੱਗਦੀ ਮੈਂ ਨਹੀਂ ਦੇਖਦੀ ਸੁਪਨੇ ਉਹ ਦੇਖ ਲਾ ਉਹ ਬਾਗਿਆ ਮੁੰਡਾ ਛੋਟਾ ਮੈਨੂੰ ਤਾਂ ਪੱਕਾ ਤਾਈ ਤੇ ਸ਼ੱਕ ਹੈ ਉਹ ਸਿਖਾ ਕੇ ਜਾਂਦੀ ਹੈ ਇਹਨੂੰ ਕਹਿੰਦਾ ਮੈਨੂੰ ਅੱਡ ਕਰ ਦੋ ਮੈਂ ਤਾਂ ਮੈਂ ਨਹੀਂ ਆਉਂਦਾ ਕਹਿੰਦਾ ਘਰੇ ਸ਼ਹਿਰ 'ਚ ਰਹਿਆ ਕਰੂੰ ਉਹ ਮੇਰੀ ਸਾਰੀ ਗੱਲਬਾਤ ਹੋ ਗਈ ਪੋਲਟਰੀ ਫਾਰਮ ਦੇਖੀ ਅੱਧੇ ਕਿੱਲੇ 'ਚ ਖੋਲਾਂਗੇ ਤੇ ਆਂਡੇ ਤੇ ਮੁਰਗੀਆਂ ਇੱਥੇ ਜਾਇਆ ਕਰੂ ਗੱਡੀ ਭਰੀ ਹੋਈ ਸ਼ਹਿਰ 'ਚ 800 ਰੁਪਈਏ ਕੈਸ਼ ਨੀਲੇ ਨੀਲੇ ਲੋਟ ਆਪਣੇ ਘਰੇ ਨਾ ਇਹ ਤੈਨੂੰ ਹੋਰ ਦੱਸਦਾ ਕਿਉਂ ਗੁੱਸਾ ਕਰਦੀ ਹੈ ਮੇਰੇ ਸਹੁਰਿਆਂ ਨੂੰ ਵਿਆਹ ਕਰੀ
राजी हो जाऊ मेरा सारा पतला जाए खा खान ते ऐ बन जानगे टोले छोले ती बे हूं ता तेरी गल सच्ची है आ तेरा बकरियां वाला ता मेनू भी नहीं सी बकरे वाला पसंद मैं नहीं पाप कराउंदी पड़या होर आ ठीक है ना चल तू अंडे वाला ही चक कर ला काम हुन फिर यही करदा ते मैनू ऐ दस किदे किन्नी ट्रेन भेजा करेंगी पहला गल कर ला बालियां ता फिर मैं तेनु पता पणू घाटा पऊ बे ट्रेन नहीं तू ऐ करी मेरे पेक्या दा विच हिस्सा रख ली जिन्ने तू कमाया करेगा अद्धो उन्हां नूं दे दिया करी अद्ध बाला तू अद्ध ना कह तू 20-30 रुपये रख ला पैसे जिवें कहिंदे हुंदे सियाणे बंदे अद्ध च हुण तैनू की बचूगा मैं कहना 25 पैसे तेरे मां प्यो दे 25 पैसे तेरे कल्ली दे 50 मेरे ठीक है बे मैनू नहीं चाहीदे 25 पैसे आहो मेरे पेके गरीब ने माड़े जी ओ भी अमीर हो जाणगे ओ भी सरीकां दीआं गल्लां सुणदे ने आ जिवें तुसी सुणदे हो मैं सुणदी आ तेनू ही सुना जाते मिथ तो डरते उन्होंने पता भी तो ताई नहीं पता भी कितने मुछ खड़ी करके केड़ा काम चला दे बेरा ताई नहीं मान ओ ताई दे जो तू आप गड्डी उतरिया करेंगे ना तू इतली सीट तो उतर के आए ऐनक ला के ताई तो डिग डिग गया करू एवी फिक्र करी जाने तू तू ऐ कर चाह बना के लिया वधिया जी फिर बे चाह तो मैं बना लियाँगी तू बे चल ठीक है फिर जो तेरा ये काम चल पाया आप तो अमीर हो जाएंगे फिर मेरे पेके नु संभा दिए तू सारा काम ਵੱਡੀ ਸੈਣੀ ਆ ਜੀ ਕੁੱਕੜ ਮੇਰੇ ਸਾਰਾ ਕੰਮ ਮੈਂ ਕਰੂੰ ਇੰਨੀ ਮਿਹਨਤ ਮੈਂ ਕਰੂੰ ਤੇ ਸੰਭਾਲਾਂ ਤੇਰੇ ਪੇਕਿਆਂ ਨੂੰ ਇਹੀ ਤਾਂ ਤੇਰੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਬਿਜ਼ਨਸ ਮੇਰਾ ਦੇਵਾਂ ਤੇਰੇ ਪੇਕਿਆਂ ਨੂੰ ਜੇ ਲੈ ਕੇ ਆਈਏ ਇੱਕ ਦੋ ਟਰੇਆਂ ਲੈ ਜਾ ਕਰ ਐਵੇਂ ਚੰਬੜੀ ਜਾਂਦੀ ਆ ਫਿਰ ਜੇ ਮੈਂ ਮਾੜਾ ਜਿਹਾ ਖੁੱਲ੍ਹ ਦੇ ਦਿੰਦਾ ਬੇ ਨਾਲੇ ਤਾਂ ਤੂੰ ਕਹਿੰਦਾ ਤੂੰ ਗੱਡੀਆਂ 'ਚ ਉਤਰੇਗੀ ਐਂ ਹੋ ਜਾਵਾਂਗੇ ਬਾਹ ਹੋ ਜਾਵਾਂਗੇ ਅਮੀਰ ਹੋ ਜਾਵਾਂਗੇ ਹੈਂ ਹੁਣ ਤੈਨੂੰ ਦੱਸ ਫਾਹਾ ਪੈਂਦਾ ਗਾ ਜਿਹੜੇ ਕੰਮ ਕਰਕੇ ਅਮੀਰ ਹੋਵਾਂਗੇ ਉਹ ਤੇਰੇ ਮੈਂ ਪੇਕਿਆਂ ਨੂੰ ਦੇ ਦਾਂ ਨੰਗਾਂ ਨੂੰ ਮੈਥੋਂ ਨੀ ਦਿੱਤਾ ਜਾਂਦਾ ਉਹਨਾਂ ਨੂੰ ਕੱਖ ਮੈਂ ਉਹਨਾਂ ਨੂੰ ਉਹਨਾਂ ਦੀ ਰੇਹ ਵੀ ਨੀ ਚੱਕਣ ਦਿੰਦਾ ਕੁੱਕੜਾਂ ਜਿਹੜੀ ਹੁੰਦੀ ਆ ਬਿੱਠਾ ਭਾਲਦੀ ਆ ਉਹਨਾਂ ਨੂੰ ਮੈਂ ਨੀ ਚੱਕਣ ਦਿੰਦਾ ਤੂੰ ਤਾਂ ਬਾਲਾ ਬੇਈਮਾਨ ਨਿਕਲਿਆ ਵੇ ਮੇਰੇ ਪੇਕਿਆਂ ਦੇ ਨਾਂ ਤੇ ਤਾਂ ਐ ਮੱਚ ਜੂਗਾ ਅੱਗ ਲੱਗ ਜਾਂਦੀ ਐ ਇਹਨੂੰ ਟੌਰ ਤਾਂ ਦੇਖੀ ਜੱਟ ਦੀ ਟੌਰ ਦੇਖੀ ਐ ਕਹਿੰਦੇ ਆ ਗੱਡਿਆ ਨੰਗ ਉੱਥੇ ਖੜਿਆ ਤੂੰ ਵੀ ਵਗ ਜੀ ਉਹਨਾਂ ਕੋਲੇ ਜੇ ਬੜੇ ਔਖੀਆਂ ਰਹਿਣਾ ਤਾਂ ਮੇਰੇ ਨੀਵੀਂ ਪਾ ਕੇ ਰਹੀ ਮੇਰੇ ਨਾਲ ਨਹੀਂ ਤਾਂ ਮੈਂ ਤੇਰੀ ਇੱਜ਼ਤ ਕਰਦਾ ਬਰਾਬਰ ਬਿਠਾ ਲਿਆ ਤੂੰ ਬਰਾਬਰ ਬੈਠਣਾ ਰਿਹਾ ਮੈਨੂੰ ਤਾਂ 20 ਰਿਸ਼ਤੇ ਆਇਆ ਕਰਨਗੇ ਜਦੋਂ ਮੇਰਾ ਚੱਲ ਪਿਆ ਪੋਲਟਰੀ ਫਾਰਮ ਕੁੱਕੜੋ ਕੁੱਕੜੋ ਆਇਆ ਹੋਇਆ ਕਰੂਗੀ ਵੱਡੇ ਇਸ ਨੂੰ ਆਉਂਦੇ ਨੇ ਰਿਸ਼ਤੇ ਨੂੰ ਮਾਰ ਕੇ ਮੇਰੇ ਪੇਕਿਆਂ ਦਾ ਨਾਂ ਸੁਣ ਕੇ ਤਾਂ ਆਏ ਮੱਚ ਹੀ ਜਾਊਗਾ ਓਏ ਓਏ ਹੈ ਹੀ ਐ ਜੇ ਅਸੀਂ ਡਰ ਜੇ ਹੈ ਹੀ ਐ ਜੇ ਮੁਕਾਬਲਾ ਕਰਨ ਵਾਲੇ ਮੇਰੇ ਸਰਦਾਰ ਦਾ ਉਹ ਵੇ ਤੂੰ ਇੰਨਾ ਮਾੜਾ ਸੋਚਦਾ ਨਾ ਮੇਰੇ ਪੇਕਿਆਂ ਬਾਰੇ ਮੈਂ ਤਾਂ ਕਹਿੰਦੀ ਤੇਰੇ ਸਾਰੇ ਮੁਰਗਿਆਂ ਨੂੰ ਨਾ ਬਿਮਾਰੀ ਪੈ ਜਾਏ ਤੇਰਿਆਂ ਨੂੰ ਮਾਰਾ ਤੇਰੇ ਪਹਿਲਾਂ ਸਾਰੇ ਬੱਕਰੇ ਮਾਰਤੇ ਮੱਛੀਆਂ ਮਾਰਤੀ ਆ ਤੇਰੀ ਮਾੜੀ ਨੀਤ ਨੇ ਮੇਰਾ ਕੰਮ ਤਾਂ ਤੂੰ ਹੀ ਨਹੀਂ ਚੱਲਣ ਦਿੰਦੀ ਤੈਨੂੰ ਖਾਨੀ ਆ ਰੱਜ ਕੇ ਭੁੱਖੀ ਮਰਦੀ ਆ ਤੈਨੂੰ ਭੁੱਖੀ ਮਰਦੀ ਆ ਹੁਣ ਮੁਰਗੇ ਮਾਰਤੇ ਮੇਰੇ ਸਾਰੇ ਮਰ ਜਾਣ ਮੈਂ ਤਾਂ ਕਹਿੰਦੀ ਆ ਉਹਨਾਂ ਦੇ ਉੱਤੇ ਪੋਲਟਰੀ ਫਾਰਮ ਡਿੱਗ ਜੇ ਤੇਰੇ ਮੁਰਗਿਆਂ ਨੂੰ ਬਿਮਾਰੀ ਪੈ ਜੇ ਵੇ ਬਲਡ ਫਲੂ ਪੈ ਜੇ ਉਹਨਾਂ ਨੂੰ ਇੱਕ ਨਾ ਵਜੇ ਇੱਕ ਤੈਨੂੰ ਦੇਖਣ ਨੂੰ ਜੇ ਤੈਨੂੰ ਹੀ ਕੁਝ ਹੋ ਜੇ ਮੈਂ ਸੌਖਾ ਹੋ ਜਾ ਮੇਰਾ ਕੰਮ ਬਣ ਜੇ ਮੇਰਾ ਕੋਈ ਬਿਜ਼ਨਸ ਚੱਲ ਪਏ ਜੇ ਤੂੰ ਮਰ ਜੇ ਬੇ ਜੇ ਮੈਂ ਮਰ ਗਈ ਨਾ ਆ ਤੁਸੀਂ ਰੁਲ ਜਾਓਗੇ ਆ ਤੁਹਾਡੇ ਘਰੇ ਨਾ ਕਬੂਤਰ ਬੋਲਣਗੇ ਕਬੂਤਰ ਮਾਰਦੀ ਗਾ ਵੱਡੀ ਸਿਆਣੀ ਆਈ ਹੱਥ ਲਾਉਂਦੀ ਆ ਮਾਲਕ ਦੇ ਮੁਰਗਿਆਂ ਦੇ ਪੋਲਟਰੀ ਫਾਰਮ ਵਾਲੇ ਦੇ ਹਾਂ ਵੱਡਾ ਮਾਲਕ ਦੇਖ ਤਾਂ ਸਹੀ ਤੂੰ ਮੈਂ ਤੈਨੂੰ ਕਹਤਾ ਡਰ ਕੇ ਰਿਹਾ ਕਰ ਮੈਥੋਂ ਬੇ ਤੂੰ ਡਰਨ ਡਰਾਉਣ ਦੀ ਗੱਲ ਛੱਡ ਹਾਂ ਤੂੰ ਬਚ ਜਾ ਮੇਰੇ ਤੋਂ ਜਿੱਥੇ ਟੋਆ ਪੱਟ ਕੇ ਤੇਰੇ ਮੁਰਗਿਆਂ ਨੂੰ ਦੱਬੂਗੀ ਨਾ ਉਹ ਵਿੱਚ ਤੈਨੂੰ ਵੀ ਦੱਬ ਦੂੰਗੀ ਮੈਂ ਤਾਂ ਤੂੰ ਮੇਰਾ ਗੁੱਸਾ ਨਹੀਂ ਦੇਖਿਆ ਜੇ ਪਿਆਰੀ ਦੇਖਿਆ ਹਏ ਉਹ ਮੁਰਗੇ ਹੀ ਦੇਖੇ ਨੇ ਵੱਡੀ ਸਿਆਣੀ ਆਈ ਵੱਡੀ ਸਿਆਣੀ ਆਈ ਨਾਲੇ ਹੋਰ ਆਈ ਮੈਂ ਆਣ ਗਮਾਂਡ ਨੂੰ ਜਲੂਸ ਨਹੀਂ ਦਿਖਾਉਣਾ ਚਾਹੁੰਦਾ ਬਈ ਆਣ ਗਮਾਂਡ ਨੇ ਤਾਂ ਜਲੂਸ ਦੇਖ ਲਿਆ ਸਾਰਾ ਹਾਂ ਉਹ ਛੋਟਾ ਰੁੱਸ ਕੇ ਭੱਜ ਗਿਆ ਤੂੰ ਹੀ ਕਰਦੀ ਐ ਸਾਰੇ ਕੰਮ ਕਿਤੇ ਤਾਈ ਨਾਲ ਪੰਗੇ ਲੈ ਲੈ ਕਿਤੇ ਉਹ ਛੋਟੇ ਨਾਲ ਪੰਗੇ ਲੈ ਲੈ ਕਿਤੇ ਮੇਰੇ ਨਾਲ ਤੇ ਤੂੰ ਟਿਕੀ ਤਾਂ ਨਹੀਂ ਤੇਰੇ ਕੀ ਪੇਕੇ ਦਾਰੇ ਜਾਣੇ ਨੰਗ ਹੈਗੇ ਨੇ ਤੂੰ ਚੁੱਪ ਕਰਕੇ ਇੱਥੇ ਰੋਟੀ ਖਾ ਤੈਨੂੰ ਕਿੱਥੇ ਦੇਣਗੇ ਰੋਟੀ ਉਹ ਜੇ ਘਰੇ ਬਾਗੀ ਵੇ ਮੇਰੇ ਪੇਕੇ ਨਹੀਂ ਨੰਗ ਆ ਖਾਣ ਜੋਗੀ ਕਣਕ ਉਹੀ ਦੇ ਕੇ ਗਏ ਨੇ ਵਿਚਾਰੇ ਭੋਰਾ ਚੋ ਭੋਰਾ ਕਰਕੇ ਹਾਂ ਹੁਣ ਤਾਂ ਮਿੰਤਾ ਕਰਦੀ ਸੀ ਪੈਰੀ ਹੱਥ ਲਾਉਂਦੀ ਸੀ ਪੋਲਟੀ ਬਾਰੇ ਮੁੰਨਾਂ ਨੂੰ ਸਮਾਦੇ ਜੇ ਜੱਟ ਨੇ ਨਹੀਂ ਸਮਾਇਆ ਤਾਂ ਹੁਣ ਰੌਲਾ ਪਾਉਣ ਲੱਗੀ ਨਹੀਂ ਸਮਾਇਆ ਮੈਂ ਤਾਂ ਕਹਿਣੀ ਆ ਨਾ ਤੇਰੇ ਮੁਰਗਿਆਂ ਦਾ ਕੱਖ ਨਾ ਰਹੇ ਤੇਰਿਆਂ ਦਾ ਹਾਂ ਸਾਰੇ ਮਰ ਜਾਣ ਪਲਗੀਆਂ ਟੁੱਟ ਜਾਣ ਉਹਨਾਂ ਦੇ ਬਾਗ ਜਿਹੜਾ ਹਟ ਜਾਣ ਬੇ ਉਹ ਡੁੱਬ ਜਾਣ ਵਿੱਚ ਤੂੰ ਭਗ ਜਾ ਭਗ ਜਾ ਸਾਰੇ ਪੋਲਟਰੀ ਫਾਰਮ ਦਾ ਸਤਿਆਨਾਸ ਕਰ ਗਈ ਇਹੋ ਜਿਹੀ ਜਨਾਨੀ ਨਾ ਹੋਵੇ ਓਏ ਕਾਲੇ ਜੇ ਮੁਰਗੇ ਤਾਂ ਨਹੀਂ ਬਚਦੇ ਹੁਣ
मैं कर ला सैट, बुला ला डाक्टर लैके सुपना, नहीं तो मार दूगी सारे, छेती इसकी सौ जा कि उदों सारे मर जाने, जीभ भी काली है इसकी। हाँ सत श्री अकाल जी सारे नूं। हुणे हुणे तुसीं जसवरा फिल्म चैनल ते सारे ने तुसीं जो वीडियो देखी है तुहानूं किवें लगी, जे तुहानूं सारयां नूं ये वीडियो वधिया लगी तां चैनल नूं सबसक्राइब जरूर कर लिओ, लाइक कमेंट ते कमेंट दे विच अपना रिव्यू जरूर दिओ वी तुहानूं ये वीडियो किवें लगी, तां जे असीं अगली वीडियो तुहाडे लई लैके हाजर होईए। धन्यवाद।